شیر سن لوی باجو مصر تے شاہ دے چولے تو گیا شاہ کی نام دا گھول کوئی نہ مہربانی باجو مصر تے شاہ دے چولے تو گیا شاہ کی نام دا گھول کوئی نہ کائنات تو ود کے سونا ہے کسے بشر نو آ کے بھول کوئی نہ تے بھانے مالیاں بے تکیائی کیتی بھانے مالیاں بے تکیائی کیتی کرمایا شاخ تے پھول کوئی نہ اللہ گاہت دے بھرم بناونے آن یوسف دا آتیاں بھول کوئی نہ بھانے بھانے نا تسی کے دل پر پاگل ہائے نہ میں کوئی سٹیا جال ہے نہ تسی کے دل پر پاگل ہائے نہ میں کوئی سٹیا جال ہے تانو علمن مدلا عقب دے جو ماز غریب کنگال ہے تو میں ادھر کوٹھیاں کوئی نام دسیاں میں ادھر کوٹھیاں کئی نام دسیاں کیتا پیار دا بدن سوال آئی جدا توڑ دے زامن لائے دیتے آئے انہیں کئی نا غربت نالا مہربانی میرے زامن لائے دیتے آئے انہیں کئی نا غربت نالا تے دھپ کلیا سار گئی دے نالو میں رات اترا ٹھیکا قبلہ ہاشمی صاحب دھپ کلیا سار گئی دے نالو میں رات اترا ٹھیکا او نیڑے لگن دے نالو وڈیاں دی گل بات اترا ٹھیکا تے واپ مول تو عقب سود گیا واپ مول تو عقب سود گیا کھنڈرات اترا ٹھیک ہے وڈے بنن دے شوق چ من کیتا اوقات اترا ٹھیک ہے مہربانی دوستو اسٹیج تے بلا رہا ہاں سرگو دا تو تشریف لایا اے میری جس لے آ نکلی تو ستاڑیاں مارو آ چالی چالی دی گونج بہت ہی اچھے لکھاری میری مراد قابل احترام جناب کاوش حسین تمیمی صاحب کاوش حسین تمیمی صاحب اعوذ باللہ من الشیطان الرجیم بسم اللہ الرحمن الرحیم رابی دی باشعور عوام السلام علیکم چلو خیر ہے راوی دا بندہ گال ہی کٹ لگے تا خیر ہے دوستو شورا کرام انہیں گلہ کریں دے کھلیان یقین کر لو میں چنگی جا تے کھلوتا کتھائی محفل ذکر ہوئے تا میں آدھا چنا تو بعد اگر کوئی دوڑا سوندہ ہے تو راوی دے بندے تو سب بولو یا نہ بولو تو آڈی چپ تو آڈی مسکرات بھی ہکدا دے اس تو بعد تمام شعرا میرے واسطے استاد دی حیثیت رکھ دین میں ہر شعر نو حیات بھٹی دی نظر نال ویندا خصوصی طور تے جناب میرے انتہائی واجب العزت واجب الاحترام جناب رب نواز ہاشمی صاحب اور میری یہ خوش نصیبی ہے جنہاں نو میں کس ٹچ سنا ہے آج وہ میرا سبق سن دے پے جناب مار الطاف فروانا صاحب اور میرا ہیرو میرا فیوریٹ اور ہمیشہ راسی عاقب ستیانوی تمام شعرا کو تمام پیراما کو اجازت لے کے تہاڈی برداشت توقع نہیں بدلا جتھو تک برداشت کرے سو اتھو تک سنے سا زیادہ پڑھن دا میں ویسے بھی قائل نہیں تے بوجھ بڑھن دا مینوں شوق نہیں سارے بھرا انتظامیہ واسطے خوبصورت تاڑی مرے سو بھائی ارشد دار صاحب دا حکم آئی
बंदा ना चीज थोड़ी खिदमत हाजिर हो गया। तमाम शोरा को इजाजत लैके अपने सबक का आगाज करे सा। जेड़े तरके हन मेरे मौला मैं तेरी फकत रजा ते ना छोड़े। और मैं शुक्रिया अदा करे सा जनाब मलिक जहीर खोकर साहब भाई अली कामरान गोंदल से। जेड़े तरके हन मेरे मौला मैं तेरी फकत रजा ते ला छोड़न। एक तेरी जात मनावण लई सारे सुख ते चैन रुसा छोड़न। ते लौ लोड़ के काविश रेता ते करबल दे रंग सहरा छोड़न। तैं जिंद नजराना मंगे आहा मैं ता निके निके बाल को हा छोड़न। मेहरबानी। और एक शेर उर्दू दा। चाहने वाले तुझे चाहत का इनाम कहते हैं। चाहने वाले तुझे चाहत का इनाम कहते हैं। बातिल से डरते नहीं सरेआम कहते हैं। सही मानों में हम अदब से झुकते हैं काविश। और ऐ इब्ने अली तेरी अजमत को सलाम कहते हैं। और रबीउल अव्वल का महीना है। एक शेर खत्म नबूवत पे। सारे दोस्तों का ईमान है ना, हर मुसलमान का ईमान है कि साडा नबी आखरी है। एक शेर मैं पेश कर रहा खालिद खान पठान वास्ते। पठान निका जेड़ा हो के उस बड़ा वड्डा काम किया है। ढोल पठाना मन गया मार साहब। ढोल पठाना मन गया ला सिर तू भारा थार दीते। अखी खुशी तू काविश रो पईया हैं। दिल खिल पिया है हां ठार दीता। ढोल पठाना मन गया ला सिर तू भारा भार दीता। अखी खुशी तू काविश रो पईया हैं। दिल खिल पिया है हां ठार दीता। और तेरा ए साथ कर्ज है मरदिया ताई। कर हर उमती सरशार दीता खंजीर दे रूपी धरती तू एक होर बिखैरत मार। मेहरबानी मेहरबानी सही। एक शेर मैं खसूसी तौर पर जनाब मेहरबानी सही जी ठीक है अपने मोहसिन रब नवाज हाशमी साहब की नजर कर रहा। साढ़े मुल्क की एक नन्नी जी बेटी 7 साल की ज़ैनब एक दरिंदे की हवस का निशाना बन गई। उस उन्होंने अपनी हवस का निशाना बना के अरूड़ी से सट छोड़ा कचरे से। मैं उसकी मां की कैफियत बयान करना कर लगा। मेरे लफ्ज़ नाल इंसाफ भी करना है तवज्जो भी करनी है। मैं उसकी मां की कैफियत बयान कर रहा भाई। गुलदस्ता देख के कचरे ते किवें हौसला कर गई होसी। गुलदस्ता देख के कचरे ते किवें हौसला कर गई होसी। तकदीर भी उसकी हालत तो जेडी नी डरे डर गई होसी। गुलदस्ता देख के कचरे ते किवें हौसला कर गई होसी। तकदीर भी उसकी हालत तू जेडी निडर है डर गई होसी। और बाकी खलकत काविश मन लेना। बाकी खलकत काविश मन लेना। खुद सबर दा भर गई होसी। बेखुदा दे आसरे लाए होसन। मां वेदी मर गई होसी। मेहरबानी मेहरबानी सही। एक शेर मैं अपने वड्डे भीरा मेरे मोहसिन आके उस सदियानवी साहब की नजर कर रहा कि मैं थका होया पार हाँ भाई आके मैं थका होया पार दे सफर दा हाँ। बाई खोल सकून जावण दे। मैं थका होया पार दे सफर दा हाँ। बाई खोल सकून च आवण दे। भावे रद कर छोड़े कोई डर नहीं। मैं अरज का यार सुना हां ते हर गल मनवा ओ वक्त नशा। बस काविश एक मनवा मन दे। सारी उम्र की नौकरी लिख देना मैं पतन ते पखिया ला मन दे। मेहरबानी। पर एक शेर हिक्का रोतल बेली खुशियां दी। भाई अरशद साहब हिक्का रोतल बेली खुशियां दी। असा संगता नाल गुजारी
دس کاوش بات نہ آئے لو گئی میری ہستی غیر معیاری تے میں چا شوق تو پوچھیا بیلی رل کے بیٹھے ہوندے نا تے ایک بیلی دوویں کول پوچھدا یار میں تواڈے واسطے کتنا ایک ضروری ہے میں چا شوق تو پوچھیا سنگت میری دسو قیمتی ہے کتنی ساری انہاں ہاتھ تے یار سوا رکھ کے میرے سامنے مہربانی حسن بھائی یار اگر مزہ آیا تو تاڑی تو یار مارو مہربانی سنگ بہت شکریہ مہربانی ہکا روپل بیلی خوشیاں دی اساں سنگتاں نال گزاری بس کاوش وت نہ آئے لو گئی میری ہستی غیر معیاری تے میں چا شوق تو پوچھیا سنگت میری دسو قیمتی ہے کتنی ساری انہاں ہاتھ تے یار سوا رکھ کے میرے سامنے پھوک جماری مہربانی اور راگیر کٹانگے سفرا دا کسے بھلے ہوئے وطن دا سائیاں میری منزل وچ دریا ہائے لے مادود میں پتنا پائیاں تیرے واسطے اندر قدورت کوئی نہیں دیندا روک کے روز دعائیاں تو روکتا ہے کاوش بدل گیو میں روکتا اجاڑ اٹھائیاں بہت شکریہ مہربانی سائیں اللہ تہاڈی زندگی کرے اور میں دعوت فکر دے سا کیونکہ مینوں اج نہ بہت زیادہ فخر ہی ہوتا پیا ہے کہ پہلا چانس ہے 13 سال مینوں بھی ہو گیا لکھ دیا لیکن پہلا چانس مار الطاف پروانا صاحب میں بڑی خوشی ہوتی پی ایک شیر میں تہاڈی نظر کر رہا سر جی ایک بندہ بیمار ہو گیا انہوں دے 4-5 بیلی کیویں بلا کے ڈاکٹر کو لے گئے ڈاکٹر دے ہاتھ چھوڑ دی نبا ڈاکٹر نو آندا بندہ تو ٹھیک ٹھاک ہے تینوں مسئلہ کوئی نہیں صحت مند دے وچلی گل دس اونوں آندا گل سن لقمان بیمار میں کوئی گل سن لقمان بیمار میں کوئی نہ ایک عرض غریب دی منسے وعدہ دس کیڑی وعدہ انہوں آکھیاں ہن تا موت قریب ہے گدا صاحب ملاقات دی بن سے تے انجے فائدہ کوئی نہ تھک پے سے میرے زخماں نال جو کھن سے ساڈے تھپ تے نکاوے شاندرا تائیں تو کتو کتو بدیاں بن سے تو کتو کتو بدیاں بن سے اور ایک شیر میں راوی علی نے نظر کر رہا کہ ایڈا کریے سفر تے تو ساڈی کرے نہیں پہچان تا نہ آندے سرگو دے جواب یہ تو سچوک کر کے سمجھے تھا پھر کوئی ٹوک کے یار ایڈا کریے سفر تے تو ساڈی کرے نہیں پہچان تا نہ آندے کھک جتنا ہی ساڈی الفت نوں جے سجن نہ جان تا نہ آندے اور ساڈے آیا کاوش تے بندے دے جے کھٹ دن مان قابل صدمہ طبیعت نہیں جھڑکاں دے سخت الا نہ دے قابل صدمہ طبیعت نہیں بڑا گھر آئے دی قدر کریں دی تینوں اتنی بھی تربیت نہیں اور تیری رویت وچ کاوش رات نبھائی میری کوئی اتنی اہمیت نہیں کسے بئی جا پکھیاں لال ایسا سارا جگ تیری ملکیت نہیں اور نیچ انسان منافع سوچے کئی دے بارے ہو نہیں سکدا نیچ انسان منافع سوچے کئی دے بارے ہو نہیں سکدا مخلص ہو کے نال کسے دے وقت گزارے ہو نہیں سکدا اور ہنیواں دی برسات دا موجب اکھیاں ٹھارے ہو نہیں سکدا شکل دا کاوش سونا بندہ کوئی نہ مارے مہربانی اور ایک لگدے نوں آکھیا مار صاحب شاباش تے لے کے من گئے ہاں شاباش تے لے کے من گئے ہاں پورا ذہن بنا کے لٹے مہربانی شاباش تے لے کے من گیا پورا ذہن بڑا کے لٹے پہلے دوری رکھیے کہ عرصہ بد نال رلا کے
ਲੁਪੇ ਔਰ ਜਿਵੇਂ ਕਾਵਿਸ਼ ਤੇਜ਼ ਤਰਾਜ਼ ਆਸੇ ਉਂਝ ਯਾਰ ਫਸਾ ਕੇ ਲੁਪੇ ਸਾਵੇ ਹੋਸੀਏ ਨਾਲ ਮੁਕਦਰਾਂ ਦੇ ਦਾਦਾ ਯਾਰ ਟਿਕਾ ਖੇਲਦੇ ਮਿਹਰਬਾਨੀ ਬਹੁਤ ਸ਼ੁਕਰੀਆ ਸਹੀ ਮਿਹਰਬਾਨੀ ਸ਼ਾਹ ਭਾਈ ਔਰ ਇੱਕ ਲਗਦੇ ਨੂੰ ਆਖਿਆ ਭਾਈ ਮਾਰ ਸਾਹਿਬ ਪਤਾ ਚੁੱਕ ਰਿਹਾ ਸਨ ਫਰਦੇ ਬਸ਼ਰ ਦਾ ਦੇ ਲੱਗਿਆ ਲੱਭ ਗਿਆ ਤਾਂ ਸੱਟ ਨੂੰ ਫਤਿਆ ਸਨ ਫਰਦੇ ਬਸ਼ਰ ਦਾ ਦੇ ਲੱਗਿਆ ਲੱਭ ਗਿਆ ਤਾਂ ਸੱਟ ਨਹੀਂ ਫਤਿਆ ਬਸ ਇੱਕੋ ਇੱਕ ਮੰਗਣੀਆਂ ਪੀਖਾਂ ਦਾ ਝੂਟਾ ਲਿਆ ਤਾਂ ਸੱਟ ਨਹੀਂ ਫਤਿਆ ਔਰ ਇਹਨਾਂ ਭਾਈ ਵਿੱਚ ਜ਼ਰੀਕ ਨਿਕਲਣ ਦਾ ਰਾਹ ਦੀ ਤਾਂ ਸੱਤ ਨੂੰ ਜਪਿਆ ਬੜੀ ਮੁਤਾ ਤਕਾ ਵਿੱਚ ਤਾੜੇ ਚਾਹ ਹੱਥ ਪੀ ਤਾਂ ਮਿਹਰਬਾਨੀ ਸਾਹਿਬ ਬਹੁਤ ਸ਼ੁਕਰੀਆ ਭਾਈ ਜਾਨ ਔਰ ਹਾਸ਼ਮੀ ਸਾਹਿਬ ਛੇੜੂ ਹੋ ਕੇ ਵੀ ਅਸਾਂ ਛੇੜੂਆਂ ਨੂੰ ਮਖਲੂਕ ਨੂੰ ਚਾਰਨਾ ਨਹੀਂ ਆ ਮਾਰ ਸਾਹਿਬ ਛੇੜੂ ਹੋ ਕੇ ਵੀ ਅਸਾਂ ਛੇੜੂਆਂ ਨੂੰ ਮਖਲੂਕ ਨੂੰ ਚਾਰਨਾ ਨਹੀਂ ਆਇਆ ਬੰਦੇ ਮੰਨੇ ਉਹ ਖਿੱਚ ਫੁੱਲ ਵੈਂਦੇ ਨੇ ਸਾਨੂੰ ਕੱਤਣ ਵਿਸਾਰਨਾ ਔਰ ਉਸਤਾਦ ਦੇ ਸਬਕ ਸੱਚਾਈ ਦੇ ਸੀ ਹਯਾਤ ਭੱਟੀ ਦੇ ਸਬਕ ਸੱਚਾਈ ਦੇ ਸੀ ਲੋਕ ਕਾਮਿਸ਼ ਮਾਰਨਾ ਨਹੀਂ ਆਇਆ ਠੱਗ ਬਾਜ਼ਾ ਨਾਲ ਵਸੇ ਪਿਆ ਤਾਂ ਵੀ ਵਕਤ ਗੁਜ਼ਾਰਨਾ ਨਹੀਂ ਆਇਆ ਮਿਹਰਬਾਨੀ ਔਰ ਉਸਤਾਦ ਦੇ ਥਾਪੜੇ ਆਖਿਆ ਹਾਂ ਉਸਤਾਦ ਦੇ ਥਾਪੜੇ ਆਖਿਆ ਹਾਂ ਅਜ਼ਮਾਇਸ਼ਾਂ ਤੂੰ ਖਬਰਾਂ ਮੈਂ ਨਹੀਂ ਖੁਦ ਫਾਂਦਾ ਵਰਤੇ ਕੋਈ ਦੁੱਖ ਨਹੀਂ ਪਰ ਕਾਵਿਸ਼ ਹੌਸਲਾ ਜਾਵੇ ਨਹੀਂ ਉਸਤਾਦ ਦੇ ਥਾਪੜੇ ਆਖਿਆ ਹਾਂ ਅਜ਼ਮਾਇਸ਼ਾਂ ਤੂੰ ਖਬਰਾਂ ਮੈਂ ਨਹੀਂ ਖੁਦ ਫਾਂਦਾ ਵਰਤੇ ਕੋਈ ਡਰ ਨਹੀਂ ਪਰ ਕਾਵਿਸ਼ ਹੌਸਲਾ ਜਾਵੇ ਨਹੀਂ ਜੇ ਕਿ ਉੱਚੇ ਪਏ ਹੋਵੇ ਲਿਖ ਜਾ ਤੇ ਦੁਸ਼ਮਣ ਜੇਡੇ ਵੀ ਪਏ ਹੋਵੇ ਜੇ ਕਿ ਉੱਚੇ ਪਏ ਹੋਵੇ ਲਿਖ ਜਾ ਤੇ ਥੱਲੇ ਰਾਂਦੇ ਕਤਲ ਪਛਾਣੇ ਨਹੀਂ ਔਖਾ ਵਕਤ ਕਜਾ ਕਾ ਕਾਣ ਦੇ ਦੱਤ ਵੱਲੇ ਲੀਕ ਲਵਾਵੇ ਬਈ ਮਿਹਰਬਾਨੀ ਮਿਹਰਬਾਨੀ ਅਗਰ ਸਾਰੇ ਦੋਸਤਾਂ ਦੀ ਅਗਰ ਰਮੇਸ਼ ਜੀ ਦਾ ਇੱਕ ਮਿੰਟ ਤਾਲੀ ਮਾਰੋ ਉਸਤਾਦ ਦੇ ਥਾਪੜੇ ਆਖਿਆ ਹਾਂ ਅਜ਼ਮਾਇਸ਼ਾਂ ਤੋਂ ਖਬਰਾਂ ਮੈਂ ਨਹੀਂ ਇਹ ਮੈਂ ਸ਼ੇਰ ਪਹਿਲੀ ਦਫ਼ਾ ਕਿਸੇ ਸਟੇਜ ਤੇ ਪੜਦਾ ਪਿਆ ਦੂਸਰੀ ਦਫ਼ਾ ਉਸਤਾਦ ਦੇ ਥਾਪੜੇ ਆਖਿਆ ਹਾਂ ਅਜ਼ਮਾਇਸ਼ਾਂ ਤੋਂ ਖਬਰਾਂ ਮੈਂ ਨਹੀਂ ਖੁਦ ਥਾਂਦਾ ਵਰਤੇ ਕੋਈ ਦੁੱਖ ਨਹੀਂ ਪਰ ਕਾਵਿਸ਼ ਹੌਸਲਾ ਥਾਵੇਂ ਨਹੀਂ ਔਰ ਜਿਹੜੇ ਉੱਚੇ ਪਏ ਹੋਵੇ ਹਿੱਕ ਜਾ ਤੇ ਥੱਲੇ ਰਹਿੰਦੇ ਕਤਨ ਪਛਾਵੇਂ ਨਹੀਂ ਔਖਾ ਵਕਤ ਕਜਾਤਾਂ ਕਾਣ ਆਉਂਦੀ ਦਸ ਮੰਜੇ ਵੀ ਗਲਾਵਾਵੇਂ ਨਹੀਂ ਮਿਹਰਬਾਨੀ ਔਰ ਇੱਕ ਸ਼ੇਰ ਮੈਂ ਸਾਰੇ ਵੀਰਾਂ ਦੀ ਨਜ਼ਰ ਕਰ ਰਿਹਾ ਉਮੀਦ ਹੈ ਇਹ ਸ਼ੇਰ ਤੁਸੀਂ ਪਸੰਦ ਕਰੇ ਸੋ ਇੱਕ ਬੰਦੇ ਨੂੰ ਇਤਨਾ ਮੰਗਿਆ ਕਿ ਉਸ ਅਖੀਰ ਕਰ ਚੁ ਇੱਕ ਦੇੜੇ ਹੁਣ ਪਛਤਾਉਂਦਾ ਬੈਠਾ ਹੈ ਤਵੱਜੋ ਕਰਿਆ ਪਛਤਾਉਂਦਾ ਬੈਠਾ ਹੈ ਪਛਤਾਵਾ ਸੁਣਨਾ ਰਾਵੀ ਵਾਲੇ ਜੋ ਬੜਾ ਦਿਲ ਲਾਈ ਮੇਰੀ ਮਰਜ਼ੀ ਦਾ ਮੇਰੇ ਨੈਣ ਜੇ ਰੋਮਣਾ ਰੋ ਵੈਂਦੇ ਬੜਾ ਦਿਲ ਲਾਈ ਮੇਰੀ ਮਰਜ਼ੀ ਦਾ ਮੇਰੇ ਨੈਣ ਜੇ ਰੋਮਣਾ ਰੋ ਵੈਂਦੇ ਜਿੰਦ ਛੁੱਟ ਵੈਂਦੀ ਪਰੇਸ਼ਾਨੀਆਂ ਤੂੰ ਸੁੱਖ ਸਾਰੇ ਧੋਵਣੇ ਹੁਣ ਪਛਤਾਵਾ ਸੁਣਨਾ ਪਛਤੈਨਾ ਕਾਵਿਸ਼ ਕਸਮ ਖੁਦਾ ਦੀ ਜੇ ਉਦਾਂ ਜਜ਼ਬਾਤ ਖਲੋ ਵੈਂਦੇ ਜਿਵੇਂ ਤੈਨ ਮੰਗੇ ਆਏ ਇੰਜੇ ਬਖਸ਼ਿਸ਼ ਮੰਗਦੇ ਇਸ ਕਦਣ ਦੇ ਜੰਤੀ ਹੋ ਮਿਹਰਬਾਨੀ ਔਰ ਆਪਣੇ ਦਿਲ ਨੂੰ ਵਾਧਾ ਦੇ ਕੇ ਦਿਲ ਠੀਕ ਹੈ ਪਤਾ ਨਹੀਂ ਕੀ ਚਾਹਨਾ ਹੈ ਦਿਲਾਂ ਠੀਕ ਹੈ ਪਤਾ ਨਹੀਂ ਕੀ ਚਾਹਨਾ ਹੈ ਅੱਜ ਤਾਈਂ ਸਮਝਾ ਨਹੀਂ ਸਕਿਆ ਤਵੀਲ ਮੈਂ ਉਹ ਤੇਰਾ ਨਹੀਂ ਬਣਦਾ ਤਾਂ ਵੀ ਜ਼ੇਨ ਤੂੰ ਲਾ ਨਹੀਂ ਸਕਿਆ ਤੇ ਮੇਰਾ ਹੋ ਕੇ ਕਾਮਿਸ਼ ਤੂੰ ਮੇਰੇ ਦੁੱਖ ਦਰਦ ਮੰਗਾ ਨਹੀਂ ਸਕਿਆ ਬੰਦੇ ਰੱਬ ਦਿਲ ਵੇਂਦੇ ਤੂੰ ਥੱਲਿਆ ਹਿੱਕ ਸ਼ਖਸ ਮਿਹਰਬਾਨੀ ਇਹ ਹੁਣ ਮੈਨੂੰ ਜ਼ੋਰ ਲਾਉਣਾ ਪਏ ਤੁਹਾਨੂੰ ਜਗਾਵਣ ਵਾਸਤੇ ਕਿ ਰੋਹਨ ਬਣਾਉਣਾ ਪਿੱਛੇ ਪਤਾ ਨਹੀਂ ਏਸ਼ੀਆ ਦੀਆਂ ਕਿਹੜੀਆਂ ਹਸਤੀਆਂ ਬੈਠੀਆਂ ਮੈਂ ਆਪਣੇ ਲਫ਼ਜ਼ ਚ ਬਿਆਨ ਕਰ ਚੁੱਕਾ ਉਹਨਾਂ ਦੀ ਕਲਮ ਵਿੱਚੋਂ ਲਿਖੇ ਹੋਏ ਲਫ਼ਜ਼ ਰਕਸ ਕਰੇ ਐਸੇ ਸ਼ਹਿਰ ਬੈਠੇ ਮੇਰੇ ਫੇਵਰੇਟ ਮੈਂ ਇੱਕ ਸ਼ੇਰ
ਇਹਨਾਂ ਤਰਿਆਂ ਦੀ ਨਜ਼ਰ ਕਰ ਰਿਹਾ। ਇੱਕ ਲਗਦੇ ਨੂੰ ਆਖਿਆ ਜਿਹੜੀ ਲਜ਼ਤ ਤੇਰੇ ਇਨਕਾਰ ਵਿੱਚ ਹੈ ਉਹ ਲਜ਼ਤ ਤੇਰੇ ਇਕਰਾਰ ਵਿੱਚ ਨਹੀਂ। ਇੱਕ ਬੰਦਾ ਇੱਕੇ ਬੰਦੇ ਦਾ ਦਰਵਾਜ਼ਾ ਮੱਲੀ ਰੱਖਦਾ ਹੈ ਨਾ, ਉਹ ਇੱਕ ਦਿਨ ਦਰਵਾਜ਼ਾ ਖੋਲਿੰਦਾ ਤੇ ਅੱਲਾ ਦਾ ਨਾਂ ਹੀ ਮੇਰੀ ਗੱਲ ਸੁਣੇ। ਇਹੋ ਲਫ਼ਜ਼ ਤੇ ਜ਼ੁਬਾਨ ਤੇ ਆਉਂਦੇ ਤੇ ਉਹ ਬੂਹਾ ਬੰਦ ਕਰਨ ਦੇ ਨੂੰ ਤਾਂ ਹੱਥ ਵਿੱਚ ਆਵੇ, ਖੂਨ ਦੇ ਕਤਰੇ ਵੇਖ ਕੇ ਉਹ ਬੰਦਾ ਦਰਵਾਜ਼ਾ ਖੋਲਿੰਦਾ ਤਾਂ ਯਾਰ ਤੂੰ ਦੱਸ ਤਾਂ ਸਹੀ, ਤੂੰ ਚਾਹੁੰਦਾ ਕਿ ਤੈਨੂੰ ਨਿਤ ਛਿੜਕੇ ਆ, ਤੇਰਾ ਮਸਲਾ ਕੀ ਹੈ, ਚਾਹੁੰਦਾ ਕੀ ਹੈ? ਉਹ ਆਦਾ ਜਿਹੜੀ ਲਜ਼ਤ ਤੇਰੇ ਇਨਕਾਰ ਵਿੱਚ ਹੈ ਉਹ ਲਜ਼ਤ ਤੇਰੇ ਇਕਰਾਰ ਵਿੱਚ ਨਹੀਂ। ਜਿਹੜੀ ਲਜ਼ਤ ਤੇਰੇ ਇਨਕਾਰ ਵਿੱਚ ਹੈ ਉਹ ਲਜ਼ਤ ਤੇਰੇ ਇਕਰਾਰ ਵਿੱਚ ਨਹੀਂ। ਤੂੰ ਖਾਸ ਪਸੰਦ ਸਾਡੀ ਅੱਖੀਆਂ ਦੀ, ਤੇਰੇ ਵਰਗਾ ਕੋਈ ਸੰਸਾਰ ਵਿੱਚ ਨਹੀਂ। ਘਰ ਬਾਰ ਬੇਦਰਦਾ ਭੁੱਲ ਗਏ ਕੀ ਕੀਤਾ ਤੇਰੇ ਪਿਆਰ ਵਿੱਚ ਨਹੀਂ, ਬਾਕੀ ਤੂੰ ਆਦਾ ਹੈ ਮੇਰੇ ਸ਼ਹਿਰ ਨਾ ਇਹ ਕਾਵਿਸ਼ ਦੇ ਇਖਤਿਆਰ ਵਿੱਚ ਨਹੀਂ। ਮਿਹਰਬਾਨੀ, ਔਰ ਮੈਂ ਆਪਣੀ ਹਾਜ਼ਰੀ ਨੂੰ ਕਲੋਜ਼ ਕਰਨਾ। ਦੋੜਾ ਸੂਰਾਂ ਨਾਲੇ ਲੋਕ ਬੈਠੇ ਇੱਕ ਨਜ਼ਮ ਪੇਸ਼ ਕਰ ਰਿਹਾ ਮਾਜ਼ਰਤ ਨਾਲ। ਸੋਹਣਾ ਬਹੂਏ ਤੂੰ ਢੋਲ ਮੇਰਾ, ਮੈਂ ਕੋਲ ਬਹਿ ਕੇ ਤੇ ਰੱਜ ਕੇ ਡਿੱਠਾ ਹੈ, ਕੱਲ ਨਿਮਾਸ਼ੀ ਹਵਾ ਦੇ ਝੋਲੇ ਹੈ ਬੂਹਾ ਦੇਖਿਆ ਮੈਂ ਭੱਜ ਕੇ ਡਿੱਠਾ, ਤੇਰੇ ਖਿਆਲਾਂ ਦੇ ਵਿੱਚ ਖਲਾਤੀ ਮੈਂ ਔਰ ਬੂਹੇ ਤੇ ਮਾਰੀ ਛਾਤੀ, ਕਮਲੀ ਗਲੀਆਂ ਤੇ ਬੋਂਦੀ ਰਹੀਆਂ, ਚੁਕਾਠ ਨੱਪ ਕੇ ਤੇ ਰੋਂਦੀ ਰਹੀਆਂ, ਆਵਾਜ਼ ਕਾਤਰਾਂ ਦੀ ਕੰਨੀ ਸੁਣ ਕੇ ਮੈਂ ਵੱਡੇ ਗਲੀਆਂ ਤੋਂ ਆਉਂਦੇ ਚੁਣ ਕੇ, ਰੋ ਕੇ ਕਾਂ ਨੂੰ ਮਰੇਂਦੀ ਰਹੀਆਂ, ਮਿੰਤਾ ਹੱਥ ਬੰਨ ਕਰੇਂਦੀ ਰਹੀਆਂ, ਕਿਉਂ ਮੈਂ ਮੇਰੇ ਤੇ ਨਿਤ ਬੋਲੇਨਾ ਹੈ, ਲੂਣ ਜ਼ਖਮਾਂ ਤੇ ਕਿਉਂ ਸਟੇਨਾ ਹੈ, ਕਾਸੇ ਦੱਥੀ ਪੈਗਾਮ ਘੱਲਿਆ ਉਹ ਵੀ ਡੀਗਰ ਨੂੰ ਰੋਂਦਾ ਵਸਿਆ, ਕਾਸੇ ਦੱਥੀ ਪੈਗਾਮ ਘੱਲਿਆ ਉਹ ਵੀ ਡੀਗਰ ਨੂੰ ਰੋਂਦਾ ਵਲਿਆ, ਕਾਸੇ ਨੂੰ ਅਦੋ ਸਦਨ ਤੇਰਾ ਇੱਕ ਮਹੱਲ ਬਣਾ ਕੇ ਸੁੱਖੀ ਵਸਦਾ ਹੈ ਤੈਨ ਬੁਲਾ ਕੇ, ਮੈਂ ਵੀ ਬਣ ਕੇ ਪੈਗਾਮ ਦਿੱਤਾ ਹੈ ਤੇਰੀ ਉਲਫਤ ਦਾ ਨਾਮ ਦਿੱਤਾ ਹੈ, ਰੋਂਦੀ ਕਮਲੀ ਦੇ ਸੰਗੇ ਰਲਾ ਖੁਦਾ ਦਾ ਨਾਂ ਗਈ ਤੂੰ ਯਾਰ ਬੱਲਾ, ਉਸ ਅਜੀਬ ਇੱਕ ਹਿਸਾਬ ਦਿੱਤਾ ਹੈ ਹੈਰਾਨ ਹਾਂ ਇਨ ਜਵਾਬ ਦਿੱਤਾ ਹੈ, ਖਤ ਮੈਂ ਦੇ ਕੇ ਜੂ ਵੱਲਿਆ ਆਵਾਂ ਸੁਣੀਆਂ ਮਗਰੋਂ ਅਜਬ ਸਦਾਵਾਂ, ਤੇ ਦਰਦ ਖਤ ਮੈਂ ਮੋੜ ਦਿੱਤਾ ਪਾਰ ਆਵਣ ਤੂੰ ਹੋਰ ਦਿੱਤਾ, ਲੈ ਜਾ ਵਾਪਸ ਰੋਣੇ ਧੋਣੇ ਮੈਂ ਕਿਉਂ ਜਾਣਾ ਕਾਬਜ਼ ਖਾਣੇ। ਮਿਹਰਬਾਨੀ, ਔਰ ਜੀ ਬਾਈ, ਅੱਛਾ ਬਾਈ ਦਾ ਹੁਕਮ ਆ ਗਿਆ ਕਿ ਦਿਲ ਦੁਨੀਆ ਕਾਰ ਮੁਨਾਫਿਕ ਸਹੀ, ਤੇਰੇ ਕਾਰ ਤਾਂ ਯਾਰ ਪਰਾਏ ਨਾ, ਤੇਰਾ ਹੁਕਮ ਤਾਂ ਰਾਤ ਹਨੇਰੀ ਵਿੱਚ ਕਦੀ ਛੋੜ ਕੇ ਗਏ ਆਦਰਾਏ ਨਾ, ਔਰ ਜਦੋਂ ਬੜੀ ਇਹ ਲੋੜ ਤਾਂ ਫੱਜ ਪਏ ਆ ਅਜ਼ਮੈਸ਼ਾਂ ਤੂੰ ਖਬਰਾਏ ਨਾ, ਕੋਈ ਕਾਵਿਸ਼ ਹੋ ਜਾ ਸਾਬਿਤ ਕਰ ਜਿੱਥੇ ਤੈਂ ਸਦਿਆ ਏ ਅਸਾਂ ਹਾਏ ਨਾ, ਔਰ ਬੇਲੀ ਖਾ ਬੋਲਣ ਤਨਹਾਈਆਂ ਦੇ, ਬੇਲੀ ਰਾਤਾਂ ਦੀ ਲੋਰੀ ਲਾਉਂਦੇ ਨੇ, ਬੇਲੀ ਤਾਕਤ ਆਉਂਦੇ ਨਮਾਜ਼ੀਆਂ ਦੀ, ਬੇਲੀ ਪੈਰਾ ਖਾਨ ਜ਼ਮੀਨ ਆਉਂਦੇ ਨੇ, ਬਾਕੀ ਇਹ ਅਜ਼ਮਾਇਆ ਜ਼ਿੰਦਗੀ ਵਿੱਚ ਰਸ ਸਾਂਗੀਆਂ ਦੀ ਤੋਹੀਨ ਆਉਂਦੇ ਨੇ, ਮਰ ਸੇਬੂ ਉਹ ਕਾਵਿਸ਼ ਰਹਿ ਤਨਹਾ ਬੈਂਦੇ ਨੇ ਜਿਹੜੇ ਮਜਮਿਆਂ ਦੇ ਸ਼ੌਕੀਨ ਆਉਂਦੇ ਨੇ। ਮਿਹਰਬਾਨੀ ਸਾਈ, ਜੇ ਖੋਕਰ ਸਾਹਿਬ ਦਾ ਹੁਕਮ ਆ ਗਿਆ ਕਿ ਬੇਲੀ ਖਾ ਬੋਲਣ ਤਨਹਾਈਆਂ ਦੇ, ਬੇਲੀ ਰਾਤਾਂ ਦੀ ਲੋਰੀ ਲਾਉਂਦੇ ਨੇ, ਬੇਲੀ ਤਾਕਤ ਆਉਂਦੇ ਨਮਾਜ਼ੀਆਂ ਦੀ, ਬੇਲੀ ਪੈਰਾ ਖਾਨ ਜ਼ਮੀਨ ਆਉਂਦੇ ਨੇ, ਬਾਕੀ ਇਹ ਅਜ਼ਮਾਇਆ ਜ਼ਿੰਦਗੀ ਵਿੱਚ ਰਸ ਸਾਂਗੀਆਂ ਦੀ ਤੋਹੀਨ ਆਉਂਦੇ ਨੇ, ਉਹ ਕਾਵਿਸ਼ ਰਹਿ ਤਨਹਾ ਬੈਂਦੇ ਨੇ ਜਿਹੜੇ ਮਜਮਿਆਂ ਦੇ ਸ਼ੌਕੀਨ ਆਉਂਦੇ ਨੇ, ਔਰ ਮੁਲਾਕਾਤਾਂ ਦਾ ਪਾਬੰਦ ਕਰਕੇ ਤਰਸਾ ਤਰਸਾ ਕੇ ਵਗ ਲੈਣਾ ਹੈ, ਮੁਲਾਕਾਤਾਂ ਦਾ ਪਾਬੰਦ ਕਰਕੇ ਤਰਸਾ ਤਰਸਾ ਕੇ ਵਗ ਲੈਣਾ ਹੈ, ਅਸਾਂ ਜ਼ਖਮ ਬੁਲੈਂਦੇ ਹਾਂ ਰੋ ਪਿੱਟ ਕੇ ਤੂੰ ਯਾਰ ਦੁਖਾ ਕੇ ਵਗ ਲੈਣਾ ਹੈ, ਔਰ ਪਿੱਛੇ ਕੀ ਹਾਲ ਹੁੰਦੇ ਨੇ ਤੈਨੂੰ ਕੀ ਦੱਸੀਏ, ਜਿੱਦਾਂ ਤੂੰ ਬੰਦਾ ਆ ਕੇ ਵਗ ਲੈਣਾ ਹੈ, ਛੱਤ ਆਨਾ ਹੈ ਕਾਵੇ ਛੱਤ ਦੇ ਬਗਲੇ ਹਰ ਵਾਰ ਰਵਾ ਕੇ ਵਗ ਲੈਣਾ ਹੈ। ਔਰ ਮੈਂ ਆਖਰ ਤੇ ਇੱਕ ਦਫ਼ਾ ਫਿਰ ਸ਼ੁਕਰੀਆ ਅਦਾ ਕਰੇ ਸਾਂ ਮੇਰੇ ਵੀਰਾਂ ਮਹਾਰਾਜ ਸਰਦਾਰ ਸਾਹਿਬ, ਔਰ ਮੈਂ ਇਹ ਵੀ ਸ਼ੁਕਰੀਆ ਅਦਾ ਕਰੇ ਸਾਂ ਮੇਰੇ ਸੀਨੀਅਰ ਸ਼ੋਰਾ ਜੀ, ਮੈਂ ਇਤਨੀ ਦੇਰ ਮੈਨੂੰ ਲੋੜ ਦੇ ਵਾਕਿਆ ਤੁਸੀਂ ਹੋ ਹਸ਼ਮ ਸਾਹਿਬ ਮਹਾਰਾਜ ਤਾਫ ਬੰਦੇ ਲੋੜ ਦੇ ਵਾਕਿਆ ਤੁਸੀਂ ਹੋ, ਤੁਸਾਂ ਮੁੱਢਾਂ ਲਈ ਅਸਾਂ ਪਾਲਿਓਗੇ, ਬੰਦੇ ਲੋੜ ਦੇ ਵਾਕਿਆ ਤੁਸਾਂ ਹੋ, ਤੁਸਾਂ ਮੁੱਢਾਂ ਲਈ ਅਸਾਂ ਪਾਲਿਓਗੇ, ਤੁਸਾਂ ਵਕਤ ਦੇ ਹੱਥ ਮਟਾਈ ਦਿਲ ਬਾਰ ਹਰ ਇੱਕ ਮਸਲੇ ਦੇ ਹਲ ਜੋਗੇ, ਤੇ ਸਾਡੇ ਤਨ ਤੇ ਪਾਰਟੀਆਂ ਲਈ ਰਹੇ ਹਨ, ਸਾਡੇ ਤਨ ਤੇ ਪਾਰਟੀਆਂ ਲਈ ਰਹੇ ਹਨ, ਨਾ ਕੋਈ ਨੂੰ
ਅਰਲੀ ਫਲ ਜੋ ਦੇ ਸਫੋਇਆ ਆਪਕੇ ਬੱਤਾਂ ਦੇ ਨਾ ਤੁਰਬਤ ਲਈ ਨਾ ਗੱਲ ਜੋ ਦੋਸਤੋ ਇੱਕ ਵਾਰ ਫਿਰ ਤੁਹਾਡੀ ਚਾਲੀਆਂ ਦੀ ਬੋਲ ਜਨਾਬ ਇਹ ਬਹੁਤ ਬੜਾ ਇਜਾਜ਼ ਹੁੰਦਾ ਦੂਸਰੀ ਵਾਰੀ ਸਟੇਜ ਤੇ ਆਉਣਾ ਜਨਾਬ ਕਾਬਿਲ ਤਮੀਮੀ ਸਾਹਿਬ ਕਾਬਿਲ ਦੋਸਤਾਂ ਦਾ ਹੁਕਮ ਆ ਗਿਆ ਜੀ ਬੇਲੀ ਖਾਬ ਆਉਂਦੇ ਨੇ ਤਨਹਾਈਆਂ ਦੇ ਬੇਲੀ ਰਾਤਾਂ ਦੀ ਨੌਰੀ ਆਉਂਦੇ ਨੇ ਬੇਲੀ ਤਾਕਤ ਆਉਂਦੇ ਨੇ ਬਾਜ਼ੂਆਂ ਦੀ ਬੇਲੀ ਪੈਰਾਂ ਕਾਂ ਜ਼ਮੀਨ ਆਉਂਦੇ ਨੇ ਬਾਕੀ ਇਹ ਅਜ਼ਮਾਇਆ ਹੈ ਜ਼ਿੰਦਗੀ ਵਿੱਚ ਰੋਸੇ ਸੰਗਿਆਂ ਦੀ ਤੌਹੀਨ ਆਉਂਦੇ ਨੇ ਉਹ ਅਕਾਵਿਸ਼ ਰਹਿ ਤਨਹਾ ਰਹਿੰਦੇ ਨੇ ਜਿਹੜੇ ਮਜਮਿਆਂ ਦੇ ਸ਼ੌਕੀਨ ਆਉਂਦੇ ਨੇ ਔਰ ਸੂਹਾ ਜੋੜਾ ਪਾ ਕੇ ਹੰਝੂਆਂ ਦਾ ਸੂਹਾ ਜੋੜਾ ਪਾ ਕੇ ਹੰਝੂਆਂ ਦਾ ਵੋਟੀ ਵਾਂਗੂ ਸਜ ਕੇ ਰੁਨਾ ਸੂਹਾ ਜੋੜਾ ਪਾ ਕੇ ਹੰਝੂਆਂ ਦਾ ਵੋਟੀ ਵਾਂਗੂ ਸਜ ਕੇ ਰੁਨਾ ਤਨਹਾਈਆਂ ਦੀ ਬੰਦ ਬੁੱਕਲ ਵਿੱਚ ਮੁੱਖ ਆਪਣਾ ਕੱਜ ਕੇ ਰੁਨਾ ਪਰ ਦਸਕੋੜੇ ਸਬਰ ਤੇ ਘਰ ਕਰ ਗਏ ਮਿਹਰਬਾਨੀ ਸਹੀ ਦਸਕੋੜੇ ਸਬਰ ਤੇ ਘਰ ਕਰ ਗਏ ਠਾਈ ਮਾਰੀਆਂ ਗੱਜ ਕੇ ਰੁਨਾ ਅੱਜ ਵੱਧ ਤੋਂ ਕਾਵਿਸ਼ ਯਾਦ ਆਇਆ ਅੱਜ ਵੱਧ ਮੈਂ ਰੱਜ ਕੇ ਰੁਨਾ ਮਿਹਰਬਾਨੀ ਔਰ ਭਾਵੇਂ ਕੂੜਾ ਹੀ ਸਹੀ ਮਾਨ ਸਾਹਿਬ ਮਾਜ਼ਰਤ ਨਾਲ ਵੱਧ ਰੱਖ ਨਜ਼ਰ ਭਾਵੇਂ ਕੂੜਾ ਹੀ ਸਹੀ ਉਹਦਾ ਫਖਰ ਦੀ ਲਾਸਾ ਸਾਡੀ ਹਾਵਾਂ ਕਾਣ ਜ਼ਰੂਰੀ ਹੈ ਭਾਵੇਂ ਕੂੜਾ ਹੀ ਸਹੀ ਸਾਡਾ ਉਹਦਾ ਫਖਰ ਦੀ ਲਾਸਾ ਸਾਡੀ ਹਾਵਾਂ ਕਾਣ ਜ਼ਰੂਰੀ ਹੈ ਡਰ ਪੋਕਾਂ ਕਾਵਿਸ਼ ਡਰ ਲੱਗਦਾ ਹੈ ਸੰਗ ਰਾਵਾਂ ਕਾਣ ਜ਼ਰੂਰੀ ਹੈ ਔਰ ਮੇਰੇ ਅੱਲਾ ਉਸ ਇਨਸਾਨ ਦੀ ਕੁਰਬਤ ਹੈ ਨਾ ਬਾਵਾਂ ਕਾਣ ਮੇਰੇ ਅੱਲਾ ਉਸ ਇਨਸਾਨ ਦੀ ਕੁਰਬਤ ਹੈ ਨਾ ਬਾਵਾਂ ਕਾਣ ਜ਼ਰੂਰੀ ਹੈ ਸਾ ਜੀਵਨ ਕਾਣ ਜ਼ਰੂਰੀ ਹੈ ਉਹ ਸਾਰਾ ਕਾਣ ਮਿਹਰਬਾਨੀ ਔਰ ਆਖਿਰ ਤੇ ਇੱਕ ਸ਼ੇਰ ਬਿਲਕੁਲ ਜ਼ੀਰੋ ਮੀਟਰ ਹਾਸ਼ਮੀ ਸਾਹਿਬ ਦੀ ਨਜ਼ਰ ਕਰ ਰਿਹਾ ਇੱਕ ਬੇਲੀ ਨੂੰ ਹੌਸਲਾ ਦੇਣ ਦਾ ਯਾਰ ਅਸਾਂ ਤੇਰੇ ਨਾਲ ਆ ਉਸ ਬੰਦੇ ਨੂੰ ਬੋਲੋ ਰੁਨਾ ਨਾ ਕਰ ਉਹਨੂੰ ਆਦਾ ਕਮਜ਼ੋਰ ਏ ਕੋਠਾ ਹੌਸਲੇ ਦਾ ਕਮਜ਼ੋਰ ਏ ਕੋਠਾ ਹੌਸਲੇ ਦਾ ਜਿਹੜੇ ਦੇਖ ਆ ਲੇਪੇ ਚੋ ਪਾਉਣਾ ਕਮਜ਼ੋਰ ਏ ਕੋਠਾ ਹੌਸਲੇ ਦਾ ਜਿਹੜੇ ਦੇਖ ਆ ਲੇਪੇ ਜੋ ਪਵਣਾ ਹੈ ਇੰਨੇ ਖੱਪ ਨਹੀਂ ਜੋ ਕੁਝ ਯਾਦ ਹੈ ਮੈਨ ਇਸ ਕਮਲੇ ਜ਼ੇਹਨ ਵਿੱਚ ਉਹ ਪਵਣਾ ਤੇ ਮਿਹਰਬਾਨੀ ਇੰਨੇ ਖੱਪ ਨਹੀਂ ਜੋ ਕੁਝ ਯਾਦ ਹੈ ਮੈਨ ਇਸ ਕਮਲੇ ਜ਼ੇਹਨ ਵਿੱਚ ਉਹ ਪਵਣਾ ਹੈ ਉਹਨੂੰ ਆਦਾ ਹਾਂ ਇੱਕੋ ਹੱਲ ਕਾਵਿਸ਼ ਬੇਹੋਸ਼ੀ ਹੈ ਇੱਕੋ ਹੱਲ ਕਾਵਿਸ਼ ਬੇਹੋਸ਼ੀ ਹੈ ਜਦਾਂ ਉੱਠਣ ਦੇ ਕਾਬਿਲ ਹੋ ਪਵਣਾ ਹੈ ਸਾਡਾ ਹੋਸ਼ ਹੈ ਸਾਡਾ ਦੁਸ਼ਮਣ ਹੈ ਉਸ ਯਾਦ ਆਉਣਾ ਹੈ